हाँ जी, वाहेगुरु जी का खालसा, वाहेगुरु जी की फतेह। सो अज असीं गल करांगे लेटेस्ट अपडेट जिहड़ी आई हैगी है सैकंड स्टीमुलस चैक बारे, और दूसरे नंबर ते कुछ स्टेटां वल्लों लोकां दी रेंट देण वास्ते मदद कीती जा रही है। सो किहड़ियां स्टेटां ने उहनां बारे गल करांगे। सो जेकर अजे तक तुसीं साडा चैनल सबसक्राइब नहीं कीता, थल्ले सबसक्राइब बटन ते क्लिक करो और वीडियो नूं लाइक ते शेयर जरूर करियो। सो शुरू करते हैं। सब तो पहला तुहानू दस दईए यूएसए दे विच करोना वायरस दे नवे केस लगातार वध रहे ने और हर रोज नवे रिकॉर्ड बन रहे ने। सो जेकर कल दी वीरवार दी जेकर असीं रिपोर्ट देखिए ते कल जिहड़े नवे केस मिले हैगे है यूएसए दे विच एक दिन विच 63,200, और जेकर मंगलवार दी रिपोर्ट देखिए ते उदन 60,000 नवे केस मिले सीगे। सो 3,000 केस कल ज्यादा मिले हैगे है, और सब तो ज्यादा जिहड़ियां स्टेटां दे विच करोना वायरस दे केस मिल रहे हैगे आ उहनां विचों कैलिफोर्निया, टैक्सस ते फ्लोरिडा सब तो अगे हैगा वा। और जेकर गल करिए टोटल केसां दी ते अज तक यूएसए दे विच 3 मिलियन तो ज्यादा करोना वायरस दे केस मिल चुके ने, और 1,36,237 जिहड़े लोक हैगे आ करोना वायरस दे कारण इत्थे पूरे हो चुके आ। सो हुण गल करदे आं सैकिंड स्टिमुलस चैक दी। जिवें कि लगातार असीं तुहानूं दसदे ही आ रहे हां कि हुण दोनों पार्टियां रिपब्लिकन एंड डेमोक्रेटिक चाह रहियां ने कि सैकिंड स्टिमुलस चैक नूं लिआंदा जावे, और प्रेजिडेंट ट्रंप ने भी इंटरव्यू विच कहा सी कि सैकिंड स्टिमुलस चैक नूं बहुत ही जल्दी अनाउंस कर दिता जाऊगा। पर जो इहदी एलिजिबिलिटी नूं लै के सैनेट दे मजोरिटी लीडर मिच मखैलन दा कहना है कि सैकिंड स्टिमुलस चैक वास्ते उही बंदा एलिजिबल होगा जिहदी सालाना इनकम 40,000 या उस तो घट हैगी है। पर तुहानूं दस दईए हीरो सैक्ट जिहड़ा कि डेमोक्रेटिक पार्टी दे द्वारा लिआंदा गया सी, जिसनूं कि हाउस ऑफ रिप्रेजेंटेटिव दे विच पास भी कर दिता गया है, उहदे विच जिहड़ी इन्हां ने एलिजिबिलिटी लिखी हैगी है जिहदी सालाना इनकम 75,000 हैगी है, उह सैकिंड स्टिमुलस चैक वास्ते एलिजिबल हैगा वै। सो हाउस दे स्पीकर नैन्सी पलोसी जिन्हां ने कि हीरो सैक्ट नूं इंट्रोड्यूस कीता सी, ਉਹਨਾਂ ਦਾ ਕਹਿਣਾ ਹੈ ਕਿ ਮਿਚ ਮਖੈਲਨ ਦੁਆਰਾ ਜਿਹੜੀ ਇਹ $40,000 ਦੀ ਜਿਹੜੀ ਇਹਨਾਂ ਨੇ ਐਲੀਜੀਬਿਲਟੀ ਦੱਸੀ ਹੈਗੀ ਹੈ ਇਹ ਬਹੁਤ ਹੀ ਘੱਟ ਹੈਗੀ ਹੈ, ਕਿਉਂਕਿ ਇਸ ਤਰ੍ਹਾਂ ਸਾਰੇ ਲੋਕਾਂ ਦੀ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੈਗੀ ਹੈ ਉਹਨਾਂ ਦੀ ਮਦਦ ਨਹੀਂ ਕੀਤੀ ਜਾ ਸਕਦੀ, ਕਿਉਂਕਿ ਯੂਐਸਏ ਦੀਆਂ ਬਹੁਤ ਸਾਰੀਆਂ ਫੈਮਿਲੀਜ਼ ਐਸੀਆਂ ਨੇ ਜਿਨ੍ਹਾਂ ਦੀ ਸਾਲਾਨਾ ਇਨਕਮ 40,000 ਤੋਂ ਜ਼ਿਆਦਾ ਹੈਗੀ ਹੈ, ਪਰ ਉਹਨਾਂ ਨੂੰ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਹੁਣ ਹੈਲਪ ਦੀ ਜ਼ਰੂਰਤ ਹੈਗੀ ਹੈ। ਸੋ ਸੈਨੇਟਰ ਜਦੋਂ ਵਾਪਸ ਆਉਣਗੇ ਤਾਂ ਦੋਨੇ ਪਾਰਟੀਆਂ ਮਿਲ ਕੇ ਇਸ ਐਲੀਜੀਬਿਲਟੀ ਨੂੰ ਲੈ ਕੇ ਗੱਲਬਾਤ ਕਰਨਗੀਆਂ। ਸੋ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੀ ਹੈ ਸੈਨੇਟਰ ਜੋ ਕਿ ਹੁਣ ਛੁੱਟੀ ਤੇ ਹੈਗੇ ਹੈ ਔਰ ਉਹ 20 ਜੁਲਾਈ ਨੂੰ ਵਾਪਸ ਆਉਣਗੇ। ਸੋ 20 ਜੁਲਾਈ ਤੋਂ ਬਾਅਦ ਹੀ ਇਸ ਸੈਕਿੰਡ ਸਟੀਮ ਦੇ ਚੈੱਕ ਉੱਤੇ ਕੁਝ ਕਾਰਵਾਈ ਕੀਤੀ ਜਾਵੇਗੀ। ਸੋ ਅਗਲੀ ਗੱਲ ਕਰਦੇ ਹਾਂ ਯੂਐਸਏ ਦੀਆਂ ਸਟੇਟਾਂ ਦੀ ਜਿੱਥੇ ਲੋਕਾਂ ਦੀ ਰੈਂਟ ਦੇਣ ਵਾਸਤੇ ਮਦਦ ਕੀਤੀ ਜਾ ਰਹੀ ਹੈ। ਨੰਬਰ 1 ਤੇ ਹੈਗਾ ਕੈਲੀਫੋਰਨੀਆ ਦਾ ਸ਼ਹਿਰ ਲੋਸ ਐਂਜਲਸ। ਸੋ ਕੁਝ ਸਾਡੇ ਵਿਊਅਰਸ ਹੈਗੇ ਆ ਉੱਥੋਂ ਦੇ ਜੋ ਕਿ ਕੁਝ ਮੈਸੇਜ ਵੀ ਕਰ ਰਹੇ ਸੀ ਕਿ ਜੇਕਰ ਕੋਈ ਵੀ ਇੱਦਾਂ ਦਾ ਰੈਂਟਲ ਅਸਿਸਟੈਂਸ ਪ੍ਰੋਗਰਾਮ ਉੱਥੇ ਚੱਲੇ ਤਾਂ ਸਾਨੂੰ ਦੱਸਿਆ ਜਾਵੇ। ਸੋ ਇਹ ਜਿਹੜਾ ਪ੍ਰੋਗਰਾਮ ਹੈਗਾ ਉਹਨਾਂ ਨੇ 13 ਜੁਲਾਈ ਤੋਂ ਲੈ ਕੇ 17 ਜੁਲਾਈ ਦੇ ਵਿੱਚ ਐਪਲੀਕੇਸ਼ਨਾਂ ਉਹਨਾਂ ਨੇ ਐਕਸੈਪਟ ਕਰਨੀਆਂ ਹੈਗੀਆਂ। ਸੋ ਜੇਕਰ ਕਰੋਨਾ ਵਾਇਰਸ ਦੇ ਕਾਰਨ ਤੁਹਾਡੀ ਇਨਕਮ ਘਟ ਗਈ ਹੈਗੀ ਹੈ ਔਰ ਤੁਹਾਨੂੰ ਰੈਂਟ ਦੇਣ ਵਿੱਚ ਦਿੱਕਤ ਹੋ ਰਹੀ ਹੈ ਤਾਂ ਤੁਸੀਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਐਪਲੀਕੇਸ਼ਨ ਭਰ ਸਕਦੇ ਹੋ। ਉਹਨਾਂ ਦੀ ਕੁਝ ਐਲੀਜੀਬਿਲਟੀਜ਼ ਹੈਗੀ ਹੈ ਜਿਹੜੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਉਹਨਾਂ ਦੀ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਜੇਕਰ ਤੁਸੀਂ ਐਲੀਜੀਬਲ ਹੋਏ ਤਾਂ ਤੁਹਾਨੂੰ $2,000 ਤੁਹਾਡੀ ਜੋ ਰੈਂਟ ਦੇਣ ਵਾਸਤੇ ਮਦਦ ਕੀਤੀ ਜਾ ਸਕਦੀ ਹੈ। ਬਾਕੀ ਜਿਹੜੀਆਂ ਉਹਨਾਂ ਦੀਆਂ ਐਪਲੀਕੇਸ਼ਨਾਂ ਤੁਸੀਂ ਭਰਨੀਆਂ ਹੈਗੀਆਂ ਉਹਦਾ ਲਿੰਕ ਜਿਹੜਾ ਹੀ ਥੱਲੇ ਡਿਸਕ੍ਰਿਪਸ਼ਨ ਵਿੱਚ ਪਾਇਆ ਹੈਗਾ। ਸੋ ਉਹਨਾਂ ਨੇ ਐਪਲੀਕੇਸ਼ਨਾਂ 13 ਜੁਲਾਈ ਨੂੰ 8 ਵਜੇ ਤੋਂ ਲੈਣੀਆਂ ਸਟਾਰਟ ਕਰਨੀਆਂ ਹੈਗੀਆਂ ਵੈ। ਸੋ ਤੁਸੀਂ ਲਿੰਕ ਨੂੰ ਓਪਨ ਕਰਕੇ ਐਪਲੀਕੇਸ਼ਨ ਨੂੰ ਭਰ ਸਕਦੇ ਹੋ। ਦੂਸਰੇ ਨੰਬਰ ਤੇ ਮਿਚੀਗਨ ਸਟੇਟ ਦੀ ਆਕਲੈਂਡ ਕਾਉਂਟੀ ਵਿੱਚ ਵੀ ਰੈਂਟ ਮੋਰਗੇਜ ਐਂਡ ਯੂਟੀਲਿਟੀ ਰਿਲੀਫ ਪ੍ਰੋਗਰਾਮ ਚਲਾਇਆ ਜਾ ਰਿਹਾ ਹੈ। ਸੋ ਜੇਕਰ ਤੁਸੀਂ ਆਕਲੈਂਡ ਕਾਉਂਟੀ ਵਿੱਚ ਰਹਿੰਦੇ ਹੋ ਤਾਂ ਤੁਸੀਂ ਉਹਨਾਂ ਦੀ ਐਪਲੀਕੇਸ਼ਨ ਭਰ ਸਕਦੇ ਹੋ। ਉਹਨਾਂ ਦੀ ਕੁਝ ਐਲੀਜੀਬਿਲਟੀ ਹੈਗੀ ਹੈ ਜਿਹੜੀ ਤੁਸੀਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ, ਔਰ ਜੇਕਰ ਤੁਸੀਂ ਐਲੀਜੀਬਲ ਹੋਏ ਤਾਂ ਤੁਹਾਨੂੰ ਵਨ ਟਾਈਮ $15,000 ਤੱਕ ਦੀ ਗ੍ਰਾਂਟ ਜੋ ਹੈ ਦਿੱਤੀ ਜਾਵੇਗੀ। ਬਾਕੀ ਐਪਲੀਕੇਸ਼ਨਾਂ ਜਿਹੜੀਆਂ ਉਹਨਾਂ ਦੀਆਂ ਤੁਸੀਂ ਭਰ ਕੇ ਉਹਨਾਂ ਨੂੰ ਬਾਏ ਮੇਲ ਭੇਜਣੀਆਂ ਹੈਗੀਆਂ। ਸੋ 3 ਐਡਰੈਸ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਔਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਐਪਲੀਕੇਸ਼ਨ ਦਾ ਜਿਹੜਾ ਫਾਰਮ ਹੈਗਾ ਉਹ ਤੁਹਾਨੂੰ ਮਿਲੇ ਤਾਂ ਤੁਸੀਂ ਉਹਨਾਂ ਨੂੰ ਈਮੇਲ ਕਰ ਸਕਦੇ ਹੋ। ਈਮੇਲ ਆਈਡੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਔਰ ਜੇਕਰ ਤੁਸੀਂ ਈਮੇਲ ਨਹੀਂ ਕਰ ਸਕਦੇ ਤਾਂ ਤੁਸੀਂ ਫੋਨ ਕਰਕੇ ਵੀ ਤੁਸੀਂ ਉਹਨਾਂ ਕੋਲ ਫਾਰਮ ਮੰਗਵਾ ਸਕਦੇ ਹੋ, ਔਰ ਫਾਰਮ ਨੂੰ ਫਿਲ ਕਰਕੇ ਤੁਸੀਂ ਉਹਨਾਂ ਨੂੰ ਐਡਰੈਸ ਤੇ ਭੇਜਣਾ ਹੈਗਾ। ਸੋ ਅੱਜ ਸਿਰਫ ਇੰਨਾ ਹੀ, ਬਾਕੀ ਜੋ ਵੀ ਲੇਟੈਸਟ ਅਪਡੇਟ ਹੁੰਦੀ ਹੈ ਅਸੀਂ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਜੇਕਰ ਅਜੇ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਥੱਲੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰੋ ਔਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਫਿਰ ਮਿਲਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।